द हरप्रीत सिंह शो दे अज दे इस एपीसोड विच आप सब दा करदा हां हार्दिक स्वागत। थोड़ा मेरा साथ होया करदा है मंडे टू थर्सडे सवेरे 6 तो लैके 7 बजे तक, मंडे टू थर्सडे रात नूं 10 तो लैके 11 बजे तक, अते सैटरडे दोपहर 2 तो लैके 3 बजे तक अते रात 8 तो लैके 9 बजे तक। इस प्रोग्राम विच हमेशा ही साडी कोशिश रहिंदी है कि तुहानूं असीं एजुकेट कर सकीए, इनफॉर्म कर सकीए, ताकि तुसीं इंपावर हो सको। सानूं बड़ा माण है कि साडे कोल स्टूडियो दे विच पहुंचे होए ने इक ऐसी शख्सियत जिहड़े कि दुनिया भर विच जा के लोकां नूं अवेयर कर रहे ने कि किस तरीके नाल अपनी पहचान यानी कि मन तू जोत स्वरूप है अपना मूल पहचान इस उत्ते फोकस करके कैंप्स राही संगतां नाल सांझ पाया करते हैं। डाइट की बड़ी इंपॉर्टेंस है साड़ी लाइफ के विच। अज असीं देख रहे हैं कि डाइट ना ठीक होने कारण साड़ी सेहत भी खराब हो रही तो उस दे नाल नाल सेहत खराब होने दे नाल नाल मानसिक तौर पर तो ऑफकोर्स अध्यात्मक तौर पर सानू बहुत परेशानियों का सामना करना पै रहा है। कहो जी डाइट सानू खानी चाहिए, डाइट के बारे किवें घर दे विच खाना बनाया जाए जिस नाल कि बरकतां आ सकन, आओ इस विषय के उत्ते अज विस्थार विच गलबात करते हैं बीबी बलजीत कौर खालसा जी। हाँ जी जी आयन जी, वाहेगुरू जी का खालसा वाहेगुरू जी की फतेह। डाइट की बहुत इंपॉर्टेंस है जी, असं जिन्हों मुल्कों चो आए हाँ वो मेहनत मशक्कत तो बाद चंगी डाइट मिले करती सी, पर अज इस फास्ट युग के हर चीज़ फास्ट हुई जा रही है। खास तौर पर साड़ी आने वाली पनीरी जी है वह तो हूँ फास्ट हर चीज़ में, फास्ट डाइट में फास्ट फूड रुड़ रही है। हाँ जी, सो सानू अज विस्थार दसो कि किस तरीके घर के जो असं भोजन बनाने उद विच असी सही तरीके का भोजन खा सकी जिदे नाल कि सानू सही पौष्टिकता भी मिले। ते नाल कहा जाता है कि जिस तरह आम तौर पर कि दाल लंगर की जिहड़ी है उहदा ते स्वाद ही वखरा हुंदा है, घर विच जो मर्जी कर लो वह स्वाद नहीं आता, पर किस तरीके नाल असी घर दे विच भी खाने राही बरकतां लिया सकीए इस बारे सानू दसो जी। हाँ जी, खाने के ना चार पहलू ने जी, चारों के उत्ते असी थोड़ा थोड़ा ध्यान देईए तो बहुत सुंदर असी खाना वधिया खा सकते हैं जी। सब तो पहला हैगा आ भी सोर्स ऑफ इनकम की है, जिथों साडे घर विच खाणा बन रहा केड़ी किरत कमाई दा जी। दूसरा हैगा आ केड़े मन दे नाल असीं बना रहे हां खाणा, तीसरा हैगा केड़ा खाणा बना रहे हां जी, चौथा है कि केड़े मन दे नाल खा रहे हां। सो पहले नूं असीं लईए सोर्स ऑफ इनकम की है जी। अगर तां किसी नूं दर्द दे के पीड़ा दे के किसी दा हक खो के रिश्वत लैके नजायज़ पैसा घर विच आ रहा उस तों खाणा बन रहा तो बिल्कुल ठीक नहीं जी। अपनी सुची किरत कमाई का अपनी मेहनत के कमाए धन का ही जिहड़ा घर विच खाना बनना चाहिए जी। है ना, असीं इतिहास विचों भी देखते हाँ गुरु नानक सच्चे पातशाह जी ने मलक भागो का छत्ते प्रकार का भोजन नहीं सी खादा क्योंकि उसका सुची किरत कमाई का नहीं सी जी। और भाई लालो का कोदरे की रोटी रुखी मिस्सी छक ली सी क्योंकि सुची किरत कमाई का सी। तो गुरु महाराज बाणी विच भी सानू दसदे ने हक पराया नानका उस सूर उस गाए गुरपीर हामा तां परे जां मुरदार ना खाए जी। पराया हक खाना तां गुरु महाराज कहंदे ने मुरदा खाण दे बराबर आ, और जिहड़ा भी पराया हक खांदा गुरु दी बाह नहीं पकड़ेगा। तो पहली गल तां अपनी सुची किरत कमाई दा ही घर विच भोजन तैयार कीता जावे। दूसरा गल आ गई भी किहड़े मन दे नाल खाना बनाना, हमेशा शांत मन दे नाल खाना बनाना। खाना बनाण तो पहला जिन्हें भी घर च खाना बनाना ज़्यादा तो लेडीज़ ही बनांदियां ने, तो पहला जड़ा आ एक तो अपने किचन विच बढ़दे ही परमात्मा का शुक्र किया जाए, उहदी आराधना करके वाहिगुरू तेरे बख्शियां भंडारियां विचों लंगर प्रशादा तैयार करन जा रही हाँ, इस लंगर विच अपनी इतनी कृपा दृष्टि पाणा मेरा पति छके सत्संग वल नूं जावे, मेरे बच्चे छकन उन्हों का उच्चा सुचा गुरसिखी चढ़दियाँ गलों वाला जीवन हो जाए, घर में जो भी जी छके सो लंगर छक के राजी ही राजी हो जाए जी। शांत मन दे नाल वाहिगुरु जी की याद के भजन सिमरन करद्या करद्या जिहड़ी औरत अपने घर में लंगर प्रशादा तैयार करती है उहदे घर में तो मंगल ही मंगल हो जाता है, बरकत ही बरकत आ जाएगा ने। अगर अशांत मन दुखी है परेशान है जां टीवी ते कुछ होर तरह के चैनल लगे ने वह नैगेटिविटी वाले उन्हों प्रोग्राम्स नूं देखदी अगर औरत खाना बना रही तो जिहो जिहा उहदा मन आ उहो जिहा खाने दे विच चला जाएगा, तो परिवार के मैंबरां का मन भी उहो जिहा होण लग जाएगा। सो बिल्कुल शांत मन दे नाल परमात्मा की याद विच भजन सिमरन करद्या करद्या ही खाना बनाया जाए, यह लंगर का ही रूप ले जाऊगा। सो तुहाडा कहिंदा मतलब कि जिहड़ी वाइब्रेशनस हैगियां ने उहदा इंपैक्ट पैंदा हैगा। हाँ जी, हुण तां रिसर्च भी वैसे जो देखते हैं असीं कि ईवन प्लांट्स के कोल कोई म्यूजिक लाउड लाया गया तो कोई शांतमई म्यूजिक लाया गया तो हफ्ते 10 दिन बाद देखा गया तो रिसर्च कहती है कि वह पौद्या की ग्रोथ ज़्यादा हुई जिहड़े कि शांत म्यूजिक
ਉਹਨਾਂ ਦੇ ਕੋਲ ਲਾਇਆ ਗਿਆ ਸੀ। ਹਾਂਜੀ। ਸੋ ਖਾਣ ਦੇ ਉੱਤੇ ਵੀ ਜੀ ਇਹੀ ਪ੍ਰਭਾਵ ਪੈਂਦਾ? ਬਹੁਤ ਜ਼ਿਆਦਾ ਪ੍ਰਭਾਵ ਪੈਂਦਾ, ਬਹੁਤ ਹੀ ਜ਼ਿਆਦਾ। ਸੋ ਜਿਹੋ ਜਿਹੇ ਮਨ ਦੇ ਨਾਲ ਅਸੀਂ ਅੰਨ ਬਣਾਵਾਂਗੇ ਨਾ, ਉਹ ਪਰਿਵਾਰ ਦੇ ਮੈਂਬਰਾਂ ਦਾ ਉਹੋ ਜਿਹਾ ਮਨ ਹੋਣ ਲੱਗ ਜਾਣਾ ਜੀ। ਹੈ ਨਾ। ਤੀਸਰਾ ਹੈਗਾ ਕਿ ਖਾਣਾ, ਅਸੀਂ ਜਿਹੜਾ ਖਾਣਾ ਕਿਸ ਤਰ੍ਹਾਂ ਦਾ ਹੈ ਨਾ, ਹਰੀਆਂ ਹਰੀਆਂ ਸਾਗ ਸਬਜ਼ੀਆਂ ਜਿਹੜੀਆਂ ਨੇ ਇਹ ਖਾਣੇ ਵਿੱਚ ਪੌਸ਼ਟਿਕ ਭੋਜਨ ਹੋਵੇ, ਨਾ ਜ਼ਿਆਦਾ ਸਪਾਈਸੀ ਹੋਵੇ, ਨਾ ਜ਼ਿਆਦਾ ਖੱਟਾ, ਨਾ ਜ਼ਿਆਦਾ ਮਿੱਠਾ, ਹੈ ਨਾ। ਅਤੇ ਜਿਹੜਾ ਸਾਡੀ ਸਿਹਤ ਦੇ ਲਈ ਤੰਦਰੁਸਤ ਪੂਰੀ ਨਿਊਟ੍ਰੀਸ਼ਨ ਹੋਵੇ, ਉਹਦੇ ਵਿੱਚ ਵਿਟਾਮਿਨਸ ਹੋਣ, ਮਿਨਰਲਸ ਹੋਣ ਪੂਰੇ, ਔਰ ਬਹੁਤ ਜ਼ਿਆਦਾ ਵੀ ਨਹੀਂ ਉਹਨੂੰ ਕੁੱਕ ਕਰਕੇ ਬਣਾਉਣਾ, ਜ਼ਿਆਦਾ ਤਲਿਆ ਵੀ ਨਾ ਹੋਵੇ, ਤਾਂ ਇਵੇਂ ਜਿਹੜਾ ਹੈ ਸਾਤਵਿਕ ਭੋਜਨ ਜਿਹੜਾ ਉਹ ਖਾਣਾ ਹੈ। ਜੀ। ਚੌਥਾ ਨੰਬਰ ਹੈਗਾ ਕਿਹੜੇ ਮਨ ਦੇ ਨਾਲ ਖਾਣਾ। ਚਲੋ ਹੁਣ ਸੁੱਚੀ ਕਿਰਤ ਕਮਾਈ ਦਾ ਵੀ ਅਸੀਂ ਬਣਾ ਲਿਆ, ਸ਼ਾਂਤ ਮਨ ਨਾਲ ਭਜਨ ਸਿਮਰਨ ਕਰਦਿਆਂ ਵਾਹਿਗੁਰੂ ਦੀ ਯਾਦ ਵਿੱਚ ਬੜੇ ਪ੍ਰੇਮ ਦੇ ਨਾਲ ਬਣਾਇਆ, ਬਣਾਇਆ ਵੀ ਸਾਤਵਿਕ ਭੋਜਨ ਔਰ ਪੂਰਾ ਹੈਲਥੀ, ਪੂਰੀ ਨਿਊਟ੍ਰੀਸ਼ਨ ਹੈ ਜਿਹਦੇ ਵਿੱਚ, ਉਹ ਬਣਾਇਆ। ਹੁਣ ਅਗਰ ਖਾਣ ਵੇਲੇ ਸਾਡਾ ਮਨ ਸ਼ਾਂਤ ਨਹੀਂ ਨਾ, ਅਸੀਂ ਦੁਖੀ ਹਾਂ ਜਾਂ ਸ਼ਾਂਤ ਹਾਂ ਜਾਂ ਪਰੇਸ਼ਾਨ ਹਾਂ ਜਾਂ ਕ੍ਰੋਧੀ ਹਾਂ ਜਾਂ ਕਲੇਸ਼ ਪਾ ਕੇ ਖਾ ਰਹੇ ਹਾਂ, ਉਹਦੇ ਸਾਨੂੰ ਕੁਛ ਵੀ ਨਹੀਂ ਸਾਡੇ ਅੰਦਰ ਜਾਣਾ। ਤਾਂ ਜ਼ਰੂਰੀ ਹੈ ਫਿਰ ਜੋ ਖਾਣਾ ਪਹਿਲਾਂ ਸਾਹਮਣੇ ਰੱਖੋ, ਫਿਰ ਪਰਮਾਤਮਾ ਦਾ ਸ਼ੁਕਰ ਕਰੋ ਜੀ, ਹੈ ਨਾ। ਸ਼ੁਕਰ ਹੈ ਦਾਤਾ ਜੀ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਣ ਹਾਰ, ਦਿਲ ਦੇ ਤੋਟ ਨਾ ਵੀ ਅਗੰਤ ਭਰੇ ਭੰਡਾਰ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਵਾਹਿਗੁਰੂ ਸ਼ੁਕਰ ਹੈ ਤੂੰ ਸਾਨੂੰ ਦੇ ਰਿਹਾ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ ਤਿਸ ਠਾਕੁਰ ਕੋ ਰੱਖ ਮਨ ਮਾਹੇ। ਕਿੰਨੇ ਨੇ ਸੰਸਾਰ ਵਿੱਚ ਜਿਨ੍ਹਾਂ ਪਾਸ ਇਹ ਵੀ ਨਹੀਂ, ਬਿਲਕੁਲ ਬੇਚੱਕ ਸਾਡੇ ਕੋਲ ਇੱਕ ਦਾਲ ਫੁਲਕਾ ਹੀ ਹੋਵੇ ਤਾਂ ਵੀ ਉਹਦਾ ਸ਼ੁਕਰ ਸ਼ੁਕਰ ਕਰਕੇ ਛਕੀਏ। ਤਾਂ ਅੱਜ WHO ਵਾਲੇ ਕਹਿੰਦੇ ਨੇ ਪੂਰੇ ਵਰਲਡ ਦੀ ਅਗਰ ਅਸੀਂ ਗੱਲ ਕਰੀਏ ਤਾਂ ਹਰ ਇੱਕ ਸੱਤਵਾਂ ਬੰਦਾ ਰਾਤ ਨੂੰ ਭੁੱਖਾ ਸੌਂਦਾ, ਹੈ ਨਾ। ਸਾਨੂੰ ਤਾਂ ਵਾਹਿਗੁਰੂ ਇੰਨੀਆਂ ਦਾਤਾਂ ਦਿੱਤੀਆਂ ਤਾਂ ਉਹਦਾ ਸ਼ੁਕਰ ਸ਼ੁਕਰ ਕਰਕੇ, ਔਰ ਪਰਿਵਾਰ ਦੇ ਸਾਰੇ ਮੈਂਬਰ, ਮੈਂ ਸਭ ਨੂੰ ਬੇਨਤੀ ਕਰਾਂਗੀ ਕਿ ਇੱਕ ਵਾਰ ਇਕੱਠੇ ਮਿਲ ਕੇ ਲੰਗਰ ਪ੍ਰਸ਼ਾਦਾ ਜ਼ਰੂਰ ਛਕੋ। ਠੀਕ ਹੈ ਜੀ। ਇੱਕ ਤਾਂ ਉਹਦਾ ਸ਼ੁਕਰ ਕਰਕੇ, ਦੂਸਰਾ ਜਦੋਂ ਇਕੱਠੇ ਅਸੀਂ ਰਲ ਮਿਲ ਕੇ ਇੱਕ ਸੁੰਦਰ ਮਾਹੌਲ ਬਣਾ ਕੇ ਪ੍ਰੇਮ ਪਿਆਰ ਦੇ ਨਾਲ ਛਕਦੇ ਹਾਂ, ਸਾਡੀ ਫੈਮਿਲੀ ਦੀ ਕਿੰਨੀ ਸਾਂਝ ਬਣਦੀ। ਹਾਂਜੀ, ਸਮਾਂ ਇੱਕ ਛੋਟੀ ਜਿਹੀ ਬ੍ਰੇਕ ਦਾ ਜੀ, ਵਾਪਸ ਆਉਣਾ। ਜਿਹੜਾ ਤੁਸੀਂ ਗ੍ਰੈਟੀਟਿਊਡ ਦਾ ਜ਼ਿਕਰ ਕੀਤਾ, ਸ਼ੁਕਰਾਨਾ ਭਾਵ ਜਿਹੜਾ ਹੈਗਾ, ਇਹਦਾ ਇੰਪੋਰਟੈਂਸ ਜਿਹੜੀ ਤੁਸੀਂ ਦੱਸ ਰਹੇ ਹੋ ਅਤੇ ਇਹਦਾ ਖਾਣੇ 'ਤੇ ਕੀ ਅਸਰ ਪੈਂਦਾ ਅਤੇ ਹੋਰ ਕਿਹੜੀਆਂ ਚੀਜ਼ਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ, ਇਸ ਬ੍ਰੇਕ ਤੋਂ ਬਾਅਦ ਆਪ ਜੀ ਤੋਂ ਜਾਣਕਾਰੀ ਲੈਣੀ। ਠੀਕ ਹੈ। ਪ੍ਰੋਫੈਸ਼ਨਲ ਕਰਟੀਅਸ ਕਸਟਮਰ ਸਰਵਿਸ ਲਈ ਜਾਣਿਆ ਜਾਂਦਾ ਹੈ ਤਾਜ ਪਾ ਕਨਵੈਨਸ਼ਨ ਸੈਂਟਰ, ਜਿੱਥੇ ਤੁਸੀਂ 700 ਤੋਂ ਲੈ ਕੇ 1200 ਵਿਅਕਤੀਆਂ ਲਈ ਬਰਥਡੇ, ਐਨੀਵਰਸਰੀ, ਬ੍ਰਾਈਡਲ ਸ਼ਾਵਰ, ਇੰਗੇਜਮੈਂਟ, ਵੈਡਿੰਗ ਜਾਂ ਆਫਿਸ ਪਾਰਟੀ, ਐਗਜ਼ੀਬਿਸ਼ਨਸ, ਪ੍ਰੋਡਕਟ ਲਾਂਚਸ ਅਤੇ ਕਾਰਪੋਰੇਟ ਈਵੈਂਟਸ ਕਰਵਾ ਸਕਦੇ ਹੋ। ਖੂਬਸੂਰਤ ਇੰਟੀਰੀਅਰ ਅਤੇ ਬਿਹਤਰੀਨ ਅਮੈਨਿਟੀਜ਼, ਲਾਜਵਾਬ ਖਾਣਾ, ਫਰੈਂਡਲੀ ਸਟਾਫ, ਸਪੇਸ਼ੀਅਸ ਬੈਂਕਟ ਹਾਲ, ਖੁੱਲ੍ਹੀ ਪਾਰਕਿੰਗ ਤੁਹਾਨੂੰ ਇੱਥੇ ਹੀ ਮਿਲੇਗੀ ਅਤੇ ਇਹ ਤੁਹਾਡਾ ਬੈਸਟ ਪੋਸੀਬਲ ਐਕਸਪੀਰੀਅੰਸ ਹੋਵੇਗਾ। ਅੱਜ ਹੀ ਆਪਣਾ ਅਗਲਾ ਪ੍ਰੋਗਰਾਮ ਇੱਥੇ ਕਰਾਓ। ਡਾਇਟ ਸੰਬੰਧੀ ਬੀਬੀ ਬਲਜੀਤ ਕੌਰ ਖਾਲਸਾ ਜੀ ਸਾਡੇ ਨਾਲ ਸਾਂਝ ਪਾ ਰਹੇ ਨੇ ਕਿ ਕਿਸ ਤਰੀਕੇ ਨਾਲ ਘਰ ਦੇ ਵਿੱਚ ਇੱਕ ਐਸਾ ਮਾਹੌਲ ਕ੍ਰੀਏਟ ਕੀਤਾ ਜਾਏ ਜਦੋਂ ਅਸੀਂ ਖਾਣਾ ਵੀ ਪਕਾ ਰਹੇ ਹਾਂ। ਅੱਜ ਦੀ ਇਸ ਤੇਜ਼ ਰਫਤਾਰ ਜ਼ਿੰਦਗੀ 'ਚ ਕਿੰਨਾ ਕੁ ਸਮਾਂ ਅਸੀਂ ਕੱਢ ਰਹੇ ਹਾਂ ਖਾਣ ਵਾਸਤੇ ਅਤੇ ਨਾਲ ਕੀ ਖਾ ਰਹੇ ਹਾਂ, ਕੀ ਅਸੀਂ ਕੰਜ਼ਿਊਮ ਕਰ ਰਹੇ ਹਾਂ। ਅਤੇ ਜਿਸ ਤਰ੍ਹਾਂ ਭੈਣ ਜੀ ਨੇ ਚਾਰ ਐਸਪੈਕਟਸ ਦੱਸੇ ਹੈਗੇ ਨੇ ਕਿ ਪਹਿਲਾਂ, ਸਭ ਤੋਂ ਪਹਿਲਾਂ ਤਾਂ ਕਮਾਈ ਜਿਹੜੀ ਹੈਗੀ ਸਾਡੀ, ਕੀ ਉਹ ਕਿਤੇ ਗਲਤ ਰਾਹਾਂ ਤੋਂ ਨਹੀਂ ਆ ਰਹੀ, ਕੀ ਅਸੀਂ ਗਲਤ ਤਰੀਕੇ ਅਡੋਪਟ ਕਰਕੇ ਤਾਂ ਨਹੀਂ ਉਹ ਕਮਾਈ ਘਰ ਦੇ ਵਿੱਚ ਲਿਆ ਰਹੇ, ਤਾਂ ਬਰਕਤਾਂ ਕਿਵੇਂ ਆਉਣਗੀਆਂ। ਲੇਕਿਨ ਜੇਕਰ ਇਹ ਫੋਲੋ ਕੀਤਾ ਜਾਏ, ਇਹ ਕੋਨਸੈਪਟਸ ਕਿਸ ਤਰ੍ਹਾਂ ਬਰਕਤਾਂ ਆ ਸਕਦੀਆਂ ਨੇ, ਔਰ ਇਸ ਬਾਰੇ ਕੁਝ ਫੋਕਸ ਕਰਕੇ ਗੱਲਬਾਤ ਕਰਦੇ ਹਾਂ ਬੀਬੀ ਬਲਜੀਤ ਕੌਰ ਖਾਲਸਾ ਜੀ ਨਾਲ। ਜੀ ਬੀਬੀ ਜੀ, ਗ੍ਰੈਟੀਟਿਊਡ ਦਾ ਮੈਂ ਬ੍ਰੇਕ ਤੋਂ ਪਹਿਲਾਂ ਤੁਹਾਨੂੰ ਪੁੱਛਿਆ ਸੀ ਜੀ ਕਿ ਗ੍ਰੈਟੀਟਿਊਡ, ਸ਼ੁਕਰਾਨੇ ਦਾ ਕੀ ਇੰਪੋਰਟੈਂਸ ਹੈਗੀ ਹੈ, ਖਾਸ ਤੌਰ 'ਤੇ ਜਦੋਂ ਅਸੀਂ ਖਾਣ ਦੀ ਗੱਲ ਕਰ ਰਹੇ ਹਾਂ। ਹਾਂਜੀ, ਇਹ ਜੇ ਅਸੀਂ ਐਸਪੈਕਟ ਇੰਟਰੋਡਿਊਸ ਕਰ ਲਈਏ ਆਪਣੇ ਜੀਵਨ ਵਿੱਚ, ਕੀ ਫਰਕ ਪਏਗਾ ਜੀ? ਅੱਛਾ, ਤੁਸੀਂ ਦੇਖੋ ਜਦੋਂ ਅਸੀਂ ਸ਼ੁਕਰਾਨੇ ਦੇ ਭਾਵ ਵਿੱਚ ਹੁੰਦੇ ਹਾਂ ਜੀ, ਇੱਕ ਤਾਂ ਸਾਡਾ ਪਰਮਾਤਮਾ ਦੇ ਨਾਲ ਕਨੈਕਸ਼ਨ ਜੁੜਦਾ, ਠੀਕ। ਦੂਸਰਾ ਅੰਦਰੋਂ ਕਿੰਨਾ ਪੀਸ ਆਫ ਮਾਈਂਡ ਬਣਦਾ, ਔਰ ਕਿਹੋ ਜਿਹੀਆਂ ਵਾਈਬ੍ਰੇਸ਼ਨਸ ਫਿਰ ਸਾਡੇ ਵਿੱਚੋਂ ਆਸ ਪਾਸ ਸਾਡੀ ਫੈਮਿਲੀ ਵਿੱਚ ਪੂਰੀ ਵਿੱਚ ਜਾਣਗੀਆਂ ਜੀ, ਤਾਂ ਇੱਕ ਪੋਜ਼ਿਟਿਵਿਟੀ ਦਾ ਮਾਹੌਲ ਜਿਹੜਾ ਘਰ ਵਿੱਚ ਬਣ ਜਾਊਗਾ, ਰਾਈਟ ਨਾ। ਇਹ ਬਹੁਤ ਜ਼ਰੂਰੀ ਹੈ, ਹਰ ਇਕੱਲਾ ਖਾਣਾ ਹੀ ਨਹੀਂ, ਮੈਂ ਤਾਂ ਕਹਿੰਦੀ ਹਰ ਚੀਜ਼ 'ਚ ਪਰਮਾਤਮਾ ਦਾ ਸ਼ੁਕਰਾਨਾ ਕਰੀ ਜਾਈਏ ਤਾਂ ਉਹਦੇ ਨਾਲ ਹੀ ਅਸੀਂ ਜੁੜੇ ਰਹਾਂਗੇ। ਤੁਸੀਂ ਹਜ਼ਾਰਾਂ ਹੀ ਕੈਂਪਸ ਲਾ ਚੁੱਕੇ ਦੁਨੀਆ ਭਰ ਵਿੱਚ ਜਾ ਕੇ, ਤੁਸੀਂ ਕੈਂਪਸ ਦੇ ਵਿੱਚ ਇਹ ਮੈਸੇਜ ਦਿੰਦੇ ਹੋ, ਹਾਂਜੀ। ਐਂਡ ਆਫਕੋਰਸ ਜਦੋਂ ਦੁਬਾਰਾ ਉਹਨਾਂ ਥਾਵਾਂ 'ਤੇ ਜਾਂਦੇ ਹੋ, ਉਹੀ ਲੋਕ ਤੁਹਾਨੂੰ ਮਿਲਦੇ ਨੇ। ਥੋੜ੍ਹਾ ਜਿਹਾ ਮੈਂ ਚਾਹਾਂਗਾ ਉੱਤੇ ਸਾਨੂੰ ਫੋਕਸ ਕਰੋ ਕਿ ਜਦੋਂ ਇਹ ਡਾਇਟ ਦੇ ਸੰਬੰਧੀ ਤੁਸੀਂ ਜਾਣਕਾਰੀ ਦਿੰਦੇ ਹੋ, ਹਾਂਜੀ, ਘਰਾਂ 'ਚ ਲੋਕਾਂ ਇਹ ਚੀਜ਼ਾਂ ਨੂੰ ਅਡੋਪਟ ਕਰਦੇ ਨੇ, ਕੀ ਪਰਿਵਰਤਨ ਤੁਸੀਂ ਦੇਖ ਰਹੇ ਹੋ ਉਹਨਾਂ ਪਰਿਵਾਰਾਂ ਦੇ ਵਿੱਚ? ਉਹਨਾਂ ਦਾ ਬਹੁਤ, ਉਹਨਾਂ ਦਾ ਜੀਵਨ ਬਦਲ ਰਿਹਾ, ਫਿਜ਼ੀਕਲੀ ਵੀ ਫਿੱਟ ਹੋ ਰਹੇ ਨੇ, ਮੈਂਟਲੀ ਵੀ ਸਟਰੋਂਗ ਹੋ ਰਹੇ ਨੇ। ਇੱਕ ਲਾਈਫ ਦਾ ਏਮ, ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਮਿਸ਼ਨ ਹੈ ਨਾ, ਸਤਿਗੁਰਾਂ ਦਾ ਜੋ ਬਾਣੀ ਦਾ ਮਿਸ਼ਨ, ਉਹੀ ਅਸੀਂ ਉਹਦਾ ਹੀ ਪ੍ਰਚਾਰ ਸਤਿਗੁਰਾਂ ਦੀ ਕਿਰਪਾ ਨਾਲ ਕਰ ਰਹੇ ਹਾਂ। ਲੋਕਾਂ ਦਾ ਜੀਵਨ ਬਦਲਿਆ, ਸਮਝ ਆ ਰਹੀ ਵੀ ਸਾਨੂੰ ਜੀਵਨ ਮਿਲਿਆ ਕਿਉਂ ਆ, ਇਹ ਨਹੀਂ ਫਜ਼ੂਲ ਜੋ ਮਰਜ਼ੀ ਖਾਈ ਪੀ ਜਾਓ, ਇਹ ਹਰਿਮੰਦਰ ਹੈ ਭਾਈ, ਇਸ ਹਰਿਮੰਦਰ ਨੂੰ ਤੰਦਰੁਸਤ ਰੱਖਣ ਲਈ ਜੋ ਖਾਣਾ ਚਾਹੀਦਾ ਉਹੀ ਅਸੀਂ ਖਾਈਏ, ਮਨ ਨੂੰ ਵੀ ਉਹੀ ਖੁਰਾਕ ਦਈਏ ਜਿਹਦੇ ਨਾਲ ਸਾਡੀ ਰੂਹ ਜਿਹੜੀ ਆ ਪ੍ਰਫੁੱਲਿਤ ਹੋਵੇ। ਬਹੁਤ ਜੀਵਨ ਬਦਲ ਰਿਹਾ,
ਤਾਂ ਮੈਂ ਆਪ ਜੀ ਦੇ ਨਾਲ ਇੱਕ ਹੋਰ ਗੱਲ ਵੀ ਸ਼ੇਅਰ ਕਰਨਾ ਚਾਹਾਂਗੀ ਖਾਣੇ ਤੋਂ ਜੀ, ਵੀ ਬਰਕਤਾਂ ਸਾਡੇ ਘਰ ਵਿੱਚ ਕਿਵੇਂ ਆਉਣ ਜੀ। ਬਿਲਕੁਲ, ਇਹ ਬਹੁਤ ਸੌਖਾ ਮੈਥਡ ਆ ਪਰ ਇਹ ਬੜੇ ਕਮਾਲ ਦਾ। ਜਿਨ੍ਹਾਂ ਜਿਨ੍ਹਾਂ ਨੇ ਅਪਣਾਇਆ ਉਹਨਾਂ ਦੇ ਜੀਵਨ ਦੇ ਵਿੱਚ ਬਰਕਤਾਂ ਆਈਆਂ। ਛੋਟੇ ਜਿਹੇ ਅਸੀਂ ਐਗਜ਼ਾਮਪਲ ਲਈਏ ਵੀ ਛੋਟਾ ਬੱਚਾ ਜਦੋਂ ਸਕੂਲ ਪੜ੍ਹਨ ਜਾਂਦਾ ਤਾਂ ਉਹਦੀ ਮਦਰ ਉਹਨੂੰ ਲੰਚ ਬਾਕਸ ਦੇ ਵਿੱਚ ਸਪੋਜ਼ ਚਲੋ 2 ਪੀਸ ਬ੍ਰੈਡ ਦੇ ਪਾ ਕੇ ਦਿੰਦੀ ਆ ਵੀ ਮੇਰਾ ਬੱਚਾ ਇਹ ਲੰਚ ਕਰਕੇ ਆਵੇ। ਜਦੋਂ ਬੱਚਾ ਘਰ ਆਉਂਦਾ ਤਾਂ ਉਹਦੀ ਮਦਰ ਪਹਿਲਾਂ ਉਹਦਾ ਲੰਚ ਬਾਕਸ ਹੀ ਖੋਲ੍ਹ ਕੇ ਦੇਖਦੀ ਮੇਰੇ ਬੱਚੇ ਨੇ ਖਾਧਾ ਕਿ ਨਹੀਂ ਖਾਧਾ। ਤਾਂ ਜਦੋਂ ਉਹ ਖੋਲ੍ਹ ਕੇ ਦੇਖਦੀ ਹੈ ਕਿ ਉਹ ਬੱਚਾ ਖਾ ਕੇ ਨਹੀਂ ਆਇਆ, ਉਹ ਕਹਿੰਦੀ ਬੇਟਾ ਤੂੰ ਖਾ ਕੇ ਕਿਉਂ ਨਹੀਂ ਆਇਆ, ਬੱਚਾ ਬੋਲਦਾ ਨਹੀਂ ਆਪਣਾ ਖੇਡੀ ਜਾਂਦਾ, ਫਿਰ ਭੇਜਦੀ ਫਿਰ ਨਹੀਂ ਖਾ ਕੇ ਆਉਂਦਾ। ਤਾਂ ਉਹ ਮਦਰ ਕੀ ਕਰਦੀ ਹੈ ਅਗਲੇ ਦਿਨ ਉਹਨੂੰ 1 ਬ੍ਰੈਡ ਦਾ ਪੀਸ ਦਿੰਦੀ ਆ ਵੀ ਨਹੀਂ ਖਾ ਕੇ ਆਇਆ, ਇਹ ਅੰਨ ਦੀ ਜਿਹੜਾ ਇਹਨੂੰ ਵੇਸਟ ਕਰ ਰਿਹਾ ਹੈ। ਅਤੇ ਇੱਕ ਬੱਚਾ ਆ ਉਹ ਜਦੋਂ ਖਾ ਕੇ ਆਉਂਦਾ ਘਰ ਲੰਚ ਬਾਕਸ ਮਦਰ ਦੇਖਦੀ, ਉਹ ਕਹਿੰਦਾ ਮੈਨੂੰ ਖਾਣਾ ਘੱਟ ਰਹਿ ਗਿਆ, ਉਹ ਕਹਿੰਦੀ ਮੈਂ ਤੈਨੂੰ 2 ਪੀਸ ਦਿੱਤੇ ਸੀ, ਉਹ ਕਹਿੰਦਾ ਮੈਂ ਆਪਣੇ ਫਰੈਂਡਸ ਨੂੰ ਦੇ ਦਿੱਤੇ, ਉਹ ਕਹਿੰਦੀ ਕੱਲ੍ਹ ਨੂੰ ਮੈਂ ਤੈਨੂੰ 4 ਦਊਂਗੀ, ਤੇਰੇ ਫਰੈਂਡਸ ਵੀ ਖਾਣ ਔਰ ਤੂੰ ਵੀ ਖਾ ਜੀ। ਤਾਂ ਉਹ ਬੱਚਾ ਬੜਾ ਖੁਸ਼ ਆ, ਮਾਂ ਵੀ ਖੁਸ਼ ਆ। ਹੁਣ ਬੱਚੇ ਦੇ ਕੋਟੇ ਵਿੱਚ ਤਾਂ 2 ਹੀ ਸੀ ਉਹਦੀ ਭੁੱਖ ਦੇ, ਲੇਕਿਨ ਕਿਉਂਕਿ ਉਹਨੇ ਵੰਡ ਕੇ ਛਕਿਆ ਉਹਦੀ ਮਦਰ ਨੇ ਉਹਨੂੰ ਹੋਰ ਪਾ ਦਿੱਤਾ, ਉਹਦੇ ਹਿੱਸੇ ਦਾ ਤਾਂ ਨਹੀਂ ਨਾ ਕੱਟ ਕੀਤਾ ਜੀ। ਤਾਂ ਇਵੇਂ ਬਰਕਤਾਂ ਵੰਡ ਕੇ ਛਕਣ ਦਾ ਜਿਹੜਾ ਸਿਧਾਂਤ ਆ ਨਾ ਸਿੱਖ ਧਰਮ ਵਿੱਚ, ਤਾਂ ਜਿਵੇਂ ਜਿਵੇਂ ਅਸੀਂ ਵੰਡ ਕੇ ਛਕਦੇ ਹਾਂ ਸਾਡੇ ਘਰ ਵਿੱਚ ਬਰਕਤਾਂ ਆਉਣ ਲੱਗ ਜਾਂਦੀਆਂ ਨੇ। ਔਰ ਜਿਵੇਂ ਜਿਵੇਂ ਅਸੀਂ ਅੰਨ ਦੀ ਬੇਅਦਬੀ ਕਰਦੇ ਹਾਂ, ਜਿੰਨੀ ਭੁੱਖ ਆ ਉਨੀ ਅਸੀਂ ਖਾਈਏ, ਵੇਸਟ ਕਰ ਕਰਕੇ ਜਦੋਂ ਸੁੱਟਦੇ ਹਾਂ ਉਹ ਸਾਨੂੰ ਇਹ ਨਹੀਂ ਪਤਾ ਕਿਸੇ ਹੋਰ ਦਾ ਹਿੱਸਾ ਹੀ ਅਸੀਂ ਸੁੱਟ ਰਹੇ ਹਾਂ, ਕਿਸੇ ਹੋਰ ਨੂੰ ਦਿੱਤਾ ਜਾ ਸਕਦਾ ਸੀ। ਤਾਂ ਪਰਮਾਤਮਾ ਕਹਿੰਦਾ ਇਹਦੀ ਕਟੌਤੀ ਕਰੋ, ਜਿੱਦਾਂ ਇੱਕ ਮਦਰ ਕਰਦੀ ਨਾ ਸੰਸਾਰਿਕ ਵੀ ਇਹ ਵੇਸਟ ਕਰ ਰਿਹਾ ਇਹਨੂੰ ਘੱਟ ਦਿਓ, ਇਵੇਂ ਹੀ ਉਹ ਜਿਹੜੀਆਂ ਜਦੋਂ ਅਸੀਂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦੀ ਬੇਅਦਬੀ ਕਰਦੇ ਹਾਂ ਤਾਂ ਪਰਮਾਤਮਾ ਸਾਡਾ ਕੋਟਾ ਘਟਾ ਦਿੰਦਾ। ਅਗਰ ਅਸੀਂ ਚਾਹੁੰਦੇ ਸਾਡੇ ਘਰ ਵਿੱਚ ਬਰਕਤਾਂ ਆਉਣ, ਜਿਤਨੀ ਜ਼ਰੂਰਤ ਆ ਉਤਨਾ ਤੁਸੀਂ ਰੱਜ ਰੱਜ ਕੇ ਖਾਓ, ਵੇਸਟ ਨਾ ਕਰੋ ਔਰ ਦੀਨ ਦੁਨੀਆ ਲੋੜਵੰਦ ਦੀ ਸੇਵਾ ਕਰੋ, ਬਰਕਤਾਂ ਤੁਹਾਡੇ ਦਰਵਾਜ਼ੇ ਵਿੱਚ ਆ ਕੇ ਹੀ ਰਹਿਣਗੀਆਂ। ਬਿਲਕੁਲ ਸਹੀ ਕਿਹਾ ਤੁਸੀਂ ਜੀ। ਦੁਨੀਆ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਅੱਜ ਜਿਸ ਤਰ੍ਹਾਂ ਤੁਸੀਂ ਕਿਹਾ WHO 7ਵਾਂ ਹਰ ਵਿਅਕਤੀ ਜਿਹੜਾ ਉਹ ਬਿਨਾਂ ਖਾਣੇ ਤੋਂ ਅੱਜ ਸੌਂ ਰਿਹਾ ਹੈ। ਭਾਰਤ ਜਿੱਥੋਂ ਅਸੀਂ ਆਏ ਭਾਵੇਂ ਉੱਥੇ ਬਹੁਤ ਤਰੱਕੀ ਅਸੀਂ ਕਹਿੰਦੇ ਹਾਂ ਹੋ ਰਹੀ, ਲੇਕਿਨ ਉਸਦੇ ਬਾਵਜੂਦ ਅਜੇ ਵੀ ਐਂਡ ਈਵਨ ਕੈਨੇਡਾ ਵਿੱਚ ਵੀ ਅਜੇ ਅਸੀਂ ਦੇਖਦੇ ਹਾਂ ਕਿ ਇੰਡੀਜਨਸ ਲੋਕਾਂ ਦੇ ਬੱਚੇ ਜਾਂ ਹੋਰ ਵੀ ਪਾਵਰਟੀ ਲਾਈਨ ਦੇ ਥੱਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਖਾਣਾ ਨਸੀਬ ਨਹੀਂ ਹੋ ਰਿਹਾ, ਇੱਕ ਵਾਰ ਵੀ ਫੁੱਲੀ ਉਹ ਆਪਣੇ ਪੇਟ ਨੂੰ ਭਰ ਕੇ, ਲੇਕਿਨ ਅਸੀਂ ਬਹੁਤ ਸਾਰਾ ਕੁਝ ਵੇਸਟ ਕਰਦੇ ਹਾਂ। ਸੋ ਆਪਣੀ ਅਗੇਨ ਮੈਂਟੈਲਿਟੀ ਵਿੱਚ ਉਹ ਚੇਂਜ ਲਿਆਈਏ ਕਿ ਜਿੰਨੇ ਦੀ ਲੋੜ ਹੈ ਉਨਾ ਹੀ ਖਾਈਏ ਅਤੇ ਜਿੰਨਾ ਵੀ ਅਸੀਂ ਅੱਗੇ ਕੰਟਰੀਬਿਊਟ ਕੁਝ ਕਰ ਸਕਦੇ ਹਾਂ ਉਹ ਜ਼ਰੂਰ ਕਰੀਏ। ਬਿਲਕੁਲ, ਜਿੱਦਾਂ ਲੰਗਰ ਅਸੀਂ ਕਿੰਨੇ ਲਾ ਕੇ ਵੇਸਟ ਕਰ ਰਹੇ ਹਾਂ ਉਹ ਤਾਂ ਗੁਰੂ ਸਾਹਿਬ ਵੀ ਨਹੀਂ ਖੁਸ਼ ਹੋਣਗੇ ਭਾਈ, ਕਿਸੇ ਭੁੱਖੇ ਦੇ ਢਿੱਡ 'ਚ ਪਾਓ ਨਾ ਉਹਦਾ ਢਿੱਡ ਭਰ ਜਾਵੇ ਤਾਂ ਸਮਝ ਲਓ ਗੁਰੂ ਸਾਹਿਬ ਦੀਆਂ ਵੀ ਖੁਸ਼ੀਆਂ ਤੁਹਾਨੂੰ ਮਿਲ ਗਈਆਂ ਔਰ ਤੁਹਾਡਾ ਉਹ ਸੁੱਚੀ ਕਿਰਤ ਕਮਾਈ ਕਿਸੇ ਅੱਛੀ ਜਗ੍ਹਾ ਲੱਗ ਗਏ। ਤੁਸੀਂ ਵਿਵੇਕ ਬੁੱਧੀ ਦਾ ਜ਼ਿਕਰ ਕੀਤਾ ਸੀ ਇੱਕ ਐਪੀਸੋਡ ਵਿੱਚ, ਅਸੀਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਵਿਵੇਕ ਬੁੱਧੀ ਦਾ ਇਸਤੇਮਾਲ ਕਰਾਂਗੇ ਤਾਂ ਸਾਨੂੰ ਸਮਝ ਆਏਗੀ ਕਿ ਹਰ ਚੀਜ਼ ਨੂੰ ਅਸੀਂ ਸੋਚ ਸਮਝ ਕੇ ਕਰੀਏ। ਜਿਸ ਤਰ੍ਹਾਂ ਲੰਗਰਾਂ ਦਾ ਹੀ ਅਸੀਂ ਜ਼ਿਕਰ ਕਰ ਰਹੇ ਹਾਂ, ਬਹੁਤ ਵਧੀਆ ਗੱਲ ਹੈ ਜੀ। ਸਾਨੂੰ ਬੜਾ ਮਾਣ ਹੁੰਦਾ ਕਿ ਅਸੀਂ ਸਾਰੇ ਇਕੱਤਰ ਹੋ ਕੇ ਮੌਕੇ ਜਦੋਂ ਹੁੰਦੇ ਨੇ ਨਗਰ ਕੀਰਤਨ ਹੁੰਦੇ ਨੇ ਅਸੀਂ ਸਾਰੇ ਇਕੱਠੇ ਹੁੰਦੇ ਹਾਂ, ਪਰ ਉੱਥੇ ਵੀ ਇਹੀ ਹੁਣ ਦੇਖਣ ਨੂੰ ਮਿਲ ਰਿਹਾ ਕਿ ਜ਼ਬਰਦਸਤੀ ਉਹੀ ਲੋਕਾਂ ਨੂੰ ਮੇਰੇ ਵਰਗਿਆਂ ਨੂੰ ਖਵਾਉਣਾ ਅਤੇ ਜ਼ਬਰਦਸਤੀ ਪਕੌੜੇ ਅਤੇ ਹੋਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਅਸੀਂ ਕਿਉਂ ਨਹੀਂ ਇਸ ਇੱਕ ਸੋਚ ਨੂੰ ਪ੍ਰਫੁੱਲਿਤ ਕਰਦੇ ਕਿ ਅਸੀਂ ਇਹੀ ਜਿਹੜਾ ਖਾਣਾ ਹੈਗਾ ਕਿਸੇ ਗਰੀਬ ਨੂੰ ਜਾਂ ਹੋਰ ਜਿਸ ਤਰ੍ਹਾਂ ਗੁਰੂ ਨਾਨਕ ਫਰੀ ਕਿਚਨ ਇੱਥੇ ਡਾਊਨ ਟਾਊਨ ਵਿੱਚ ਜਾ ਕੇ ਜਾਂ ਹੋਰ ਥਾਵਾਂ 'ਤੇ ਦੁਨੀਆ ਭਰ ਵਿੱਚ ਲੋਕ ਸੇਵਾ ਕਰਦੇ ਨੇ, ਇਹ ਕੋਨਸੈਪਟ ਤੁਸੀਂ ਸਮਝਦੇ ਹੋ ਕਿ ਜ਼ਿਆਦਾ ਜ਼ਰੂਰੀ ਹੈਗਾ ਐਜ਼ ਕੰਪੇਅਰ ਟੂ ਕਿ ਇੱਕ ਰੱਜੇ ਨੂੰ ਹੀ ਉਹ ਲੰਗਰ ਦੇ ਨਾਂ ਦੇ ਉੱਤੇ ਛਕਾ ਦੇ। ਨਹੀਂ ਨਹੀਂ, ਲੰਗਰ ਤਾਂ ਹੋਣਾ ਚਾਹੀਦਾ ਕਿਉਂਕਿ ਸਾਰਾ ਦਿਨ ਉਸਦੇ ਨਗਰ ਕੀਰਤਨ ਸੰਗਤਾਂ ਨੇ ਰਹਿਣਾ, ਪਰ ਜਿਤਨੀ ਜ਼ਰੂਰਤ ਹੈ ਉਤਨਾ ਲੰਗਰ ਹੋਣਾ ਚਾਹੀਦਾ, ਜਿਹੜਾ ਬਾਕੀ ਹੈ ਉਹ ਅਸੀਂ ਪੈਸਾ ਕਿਸੇ ਹੋਰ ਪਾਸੇ ਅੱਛੇ ਕਾਰਜਾਂ 'ਚ ਲਗਾ ਸਕਦੇ ਨਾ। ਉਹ ਕਿੰਨੇ ਭੁੱਖੇ ਨੇ ਸੰਸਾਰ ਵਿੱਚ, ਉਹਨਾਂ ਨੂੰ ਖਿਲਾਇਆ ਜਾਵੇ ਤਾਂ ਸਮਝ ਲਓ ਗੁਰੂ ਦੀਆਂ ਖੁਸ਼ੀਆਂ ਵੀ ਔਰ ਸਹੀ ਮਹੀਨੇ ਵਿੱਚ ਤੁਸੀਂ ਵਿਵੇਕ ਬੁੱਧ ਨੂੰ ਆਪਣਾ ਇਸਤੇਮਾਲ ਕਰ ਲਿਆ। ਠੀਕ, ਹਾਂਜੀ। ਸੋ ਅਗੇਨ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਘਰ ਦੇ ਵਿੱਚ ਇਹ 4 ਕੋਨਸੈਪਟਸ ਨੂੰ ਅਡੋਪਟ ਕਰ ਲਈਏ ਕਿ ਜਿਹੜੀ ਕਿਰਤ ਜਿਹੜੀ ਕਿਹੜੀ ਅਸੀਂ ਕਰ ਰਹੇ ਹਾਂ ਉਹ ਨੇਕ ਹੋਣੀ ਚਾਹੀਦੀ ਹੈ, ਇਸ ਤੋਂ ਇਲਾਵਾ ਕਿਸ ਮਨ ਨਾਲ ਅਸੀਂ ਖਾਣਾ ਬਣਾ ਰਹੇ ਹਾਂ, ਉਸ ਤੋਂ ਬਾਅਦ ਜਦੋਂ ਖਾ ਰਹੇ ਹਾਂ ਉਸ ਸਮੇਂ ਸਾਡੇ ਮਨ ਦੀ ਅਵਸਥਾ ਕੀ ਹੈ ਔਰ ਸ਼ੁਕਰਾਨਾ ਕਰ, ਔਰ ਸ਼ੁਕਰਾਨਾ ਦਾ ਜਿਹੜਾ ਇਹ ਕੋਨਸੈਪਟਸ ਨੂੰ ਅਸੀਂ ਅਡੋਪਟ ਕਰ ਲਈਏ ਤਾਂ ਡੈਫੀਨੇਟਲੀ ਬਰਕਤਾਂ ਆਉਣਗੀਆਂ। ਪਰ ਹੁਣ ਸਵਾਲ ਇਹ ਆਉਂਦਾ, ਅੱਜ ਇੱਕ ਬੜੀ ਵੱਡੀ ਦੁਨੀਆ ਭਰ ਦੇ ਵਿੱਚ ਇਸ ਗੱਲ ਦੇ ਉੱਤੇ, ਸਿੱਖਾਂ ਵਿੱਚ ਵੀ ਇਸ ਮਸਲੇ ਦੇ ਉੱਤੇ ਕਾਫੀ ਟਕਰਾਰ ਰਹਿੰਦਾ ਹੈ, ਖਾਧਾ ਕੀ ਜਾਵੇ, ਵੈਜੀਟੇਰੀਅਨ ਨੋਨ ਵੈਜੀਟੇਰੀਅਨ ਦਾ ਜਿਹੜਾ ਕੋਨਸੈਪਟ ਹੈਗਾ ਇਹਦੇ ਬਾਰੇ ਜਾਣਕਾਰੀ ਲੈਣੀ ਜੀ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਜੀ। My name is Jeevan Bath, and I'd like to tell you why you should purchase your next vehicle from Suki Bath Motors. Suki Bath has been selling quality pre-owned vehicles for 37 years. All of our vehicles come with a certified inspection report, and history reports are available for all vehicles. All of our sales staff is fully licensed. We promise to give you the best customer service experience. Last but not least, we provide financing for everybody, regardless of your credit situation. Visit SukiBathMotors.com today.
ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਸੈਗਮੈਂਟ ਵਿੱਚ। ਬੀਬੀ ਬਲਜੀਤ ਕੌਰ ਖਾਲਸਾ ਜੀ ਸਾਨੂੰ ਸਾਂਝ ਪਾ ਰਹੇ ਨੇ ਸਾਡੇ ਨਾਲ ਕਿ ਕਿਸ ਤਰੀਕੇ ਦੀ ਡਾਇਟ ਕੰਜ਼ਿਊਮ ਕੀਤੀ ਜਾਏ, ਵੈਜੀਟੇਰੀਅਨ ਜਾਂ ਨੋਨ ਵੈਜੀਟੇਰੀਅਨ, ਕੀ ਫਾਇਦੇ ਜਾਂ ਕੀ ਨੁਕਸਾਨ ਨੇ ਇਹਨਾਂ ਦੇ, ਉਸ ਬਾਰੇ ਜਾਣਕਾਰੀ ਲੈਂਦੇ ਹਾਂ ਬੀਬੀ ਬਲਜੀਤ ਕੌਰ ਖਾਲਸਾ ਜੀ ਤੋਂ। ਜੀ ਬੀਬੀ ਜੀ, ਹਾਂਜੀ, ਅੱਜ ਅਸੀਂ ਸਾਇੰਸ ਨੂੰ ਜ਼ਿਆਦਾ ਮੰਨ ਰਹੇ ਤਾਂ ਅਸੀਂ ਸਾਇੰਸ 'ਤੇ ਹੀ ਗੱਲ ਕਰ ਲਈਏ ਤਾਂ ਕਿ ਉਹ ਧਰਮਾਂ ਦੀ ਲੜਾਈ ਤੋਂ ਇੱਕ ਪਾਰ ਹੋ ਜਾਏਗੀ, ਉੱਥੇ ਅਸੀਂ ਪੈਣਾ ਹੀ ਨਹੀਂ ਚਾਹੁੰਦੇ। ਗੱਲ ਤਾਂ ਸਾਡੇ ਬੋਡੀ ਦੀ ਗੱਲ ਆ, ਇਹਨੂੰ ਕੀ ਖਾਣਾ ਚਾਹੀਦਾ ਔਰ ਕੀ ਨਹੀਂ ਖਾਣਾ ਚਾਹੀਦਾ। ਅਤੇ ਅਕਸਰ ਕਿਹਾ ਜਾਂਦਾ ਕਿ ਨੋਨ ਵੈਜ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ, ਇਸ ਵਿੱਚ ਕੋਈ ਸ਼ੱਕ ਨਹੀਂ, ਬਹੁਤ ਜ਼ਿਆਦਾ ਇਸ ਵਿੱਚ ਪ੍ਰੋਟੀਨ। ਇੱਕ ਵਕਤ ਡਾਕਟਰਾਂ ਨੇ ਕਿਹਾ ਸੀ ਭਾਈ ਖਾਓ, ਇਹ ਪ੍ਰੋਟੀਨ ਤੁਹਾਨੂੰ ਚਾਹੀਦੀ, ਪਰ ਅੱਜ ਉਹੀ ਸਾਇੰਸ ਨੇ ਰਿਸਰਚ ਨਵੀਂ ਕਰ ਦਿੱਤੀ, ਜਿਹੜੀ ਨੋਨ ਵੈਜ ਵਿੱਚ ਪ੍ਰੋਟੀਨ ਆ ਉਹ ਬਹੁਤ ਜ਼ਿਆਦਾ ਹੁੰਦੀ ਹੈ ਔਰ ਸਾਨੂੰ ਛੇਤੀ ਡਾਈਜੈਸਟ ਹੀ ਨਹੀਂ ਹੁੰਦੀ। ਵੀ ਸਾਨੂੰ ਪ੍ਰੋਟੀਨ ਜਿਹੜੀਆਂ ਆਪਣੀਆਂ ਪਲਾਂਟ ਬੇਸਡ ਡਾਈਟ ਇਹਨਾਂ ਤੋਂ ਹੀ ਲੈਣੀ ਚਾਹੀਦੀ ਹੈ, ਜਿਵੇਂ ਦਾਲਾਂ ਹੋ ਗਈਆਂ ਆਪਣੀਆਂ, ਇਹ ਸਾਡੇ ਨੂੰ ਸਾਡੀ ਬੋਡੀ ਨੂੰ ਸੂਟ ਕਰਦੀ ਹੈ। ਔਰ ਨੋਨ ਵੈਜ ਦੇ ਵਿੱਚ ਇੱਕ ਤਾਂ ਪ੍ਰੋਟੀਨ ਜ਼ਿਆਦਾ ਹੁੰਦੀ ਜਿੰਨੀ ਸਾਡੀ ਬੋਡੀ ਨੂੰ ਚਾਹੀਦੀ ਨਹੀਂ, ਹੋਰ ਇਹਦੇ ਦੇ ਵਿੱਚ ਜਿਹੜਾ ਸੈਚੂਰੇਟਡ ਫੈਟ ਬਹੁਤ ਜ਼ਿਆਦਾ ਹੁੰਦੀ ਹੈ, ਜਿਹੜਾ ਕਿ ਇੱਕ ਐਡਾ ਵੱਡਾ ਮੋਟਾਪੇ ਦਾ ਕਾਰਨ ਪੂਰੇ ਸੰਸਾਰ ਵਿੱਚ ਬਣ ਰਿਹਾ। ਔਰ ਕੋਲੈਸਟ੍ਰੋਲ ਬਹੁਤ ਹੁੰਦਾ ਨੋਨ ਵੈਜ ਦੇ ਵਿੱਚ, ਕੋਲੈਸਟ੍ਰੋਲ ਜ਼ਿਆਦਾ ਹੁੰਦਾ ਤਾਂ ਨੋਨ ਵੈਜ ਖਾਣ ਵਾਲਿਆਂ ਨੂੰ ਹਾਰਟ ਅਟੈਕ ਦਾ ਵੀ ਖਤਰਾ, ਸਟ੍ਰੋਕ ਦਾ ਵੀ ਖਤਰਾ, ਕਿੱਡਾ ਵੱਡਾ ਮਤਲਬ ਸਿਹਤ ਦਾ ਨੁਕਸਾਨ ਹੀ ਹੋ ਰਿਹਾ। ਅਤੇ ਨੋਨ ਵੈਜ ਦੇ ਵਿੱਚ ਨਾ ਤਾਂ ਫਾਈਬਰ ਹੁੰਦਾ ਔਰ ਨਾ ਹੀ ਕੈਲਸ਼ੀਅਮ ਹੁੰਦਾ, ਕਿਉਂਕਿ ਫਾਈਬਰ ਨਹੀਂ ਹੁੰਦਾ ਇਸ ਕਾਰਨ ਜਿਹੜਾ ਆ ਜਿਹੜੇ ਨੋਨ ਵੈਜ ਖਾਂਦੇ ਨੇ ਉਹਨਾਂ ਨੂੰ ਕੰਸਟੀਪੇਸ਼ਨ ਦਾ ਰੋਗ ਵੀ ਹੋ ਜਾਂਦਾ, ਹੋਰ ਬਿਮਾਰੀ ਨੂੰ ਸੱਦਾ, ਕਿਉਂਕਿ ਕੈਲਸ਼ੀਅਮ ਨਹੀਂ ਹੁੰਦਾ ਤਾਂ ਹੱਡੀਆਂ ਜਿਹੜੀਆਂ ਨੇ ਕਮਜ਼ੋਰ ਹੋ ਜਾਂਦੀਆਂ ਨੇ। ਤਾਂ ਹਰ ਤਰ੍ਹਾਂ ਸਾਨੂੰ ਇਸ਼ਾਰਾ ਮਿਲ ਰਿਹਾ ਕਿ ਇਹ ਸਾਡੀ ਸਿਹਤ ਲਈ ਨੋਨ ਵੈਜ ਠੀਕ ਨਹੀਂ ਹੈਗਾ। ਹੁਣ ਅਸੀਂ ਅਗਰ ਆਪਣੀ ਬੋਡੀ ਦੀ ਬੇਸਿਕ ਅਨੈਟਮੀ ਅਤੇ ਫਿਜ਼ੀਓਲੋਜੀ ਨੂੰ ਗੱਲ ਕਰੀਏ, ਸਾਇੰਸ ਦੇ ਮੁਤਾਬਕ ਜੋ ਖੋਜਾਂ ਹੋਈਆਂ ਨੇ ਉਹ ਕਹਿੰਦੇ ਨੇ ਵੀ ਸਾਡੇ ਜਿਹੜੇ ਕੈਨਾਈਨਸ ਨੇ, ਆਪਣੇ ਪਹਿਲਾਂ ਕੈਨਾਈਨਸ ਦੀ ਗੱਲ ਕਰੀਏ, ਸਾਡੇ ਦੰਦ ਉਨੇ ਸ਼ਾਰਪ ਨਹੀਂ ਹੁੰਦੇ ਜਿਨ੍ਹਾਂ ਜਾਨਵਰਾਂ ਨੇ ਮੀਟ ਖਾਣਾ ਹੁੰਦਾ ਹੈ, ਉਹਨਾਂ ਦੇ ਜਿਹੜੇ ਨੇ ਕੈਨਾਈਨਸ ਬਹੁਤ ਜ਼ਿਆਦਾ ਸ਼ਾਰਪ ਹੁੰਦੇ ਨੇ, ਕਿਉਂਕਿ ਉਹਨਾਂ ਨੇ ਮਾਸ ਨੂੰ ਚੀਰਨਾ ਹੁੰਦਾ, ਫੜਨਾ ਹੁੰਦਾ। ਇੱਥੋਂ ਵੀ ਪ੍ਰਕਿਰਤੀ ਸਾਨੂੰ ਇਸ਼ਾਰਾ ਦੇ ਰਹੀ ਹੈ ਕਿ ਸਾਡੀ ਬੋਡੀ ਨੋਨ ਵੈਜ ਖਾਣ ਲਈ ਬਣੀ ਨਹੀਂ ਹੋਈ। ਹੁਣ ਅਸੀਂ ਦੂਸਰੀ ਅਗਰ ਗੱਲ ਕਰੀਏ ਤਾਂ ਬਾਈਲ, ਲਿਵਰ ਦਾ ਕੰਮ ਆ ਬਾਈਲ ਪ੍ਰੋਡਿਊਸ ਕਰਨਾ, ਬਾਈਲ ਨੇ ਅੱਗੋਂ ਫੈਟ ਨੂੰ ਹਜ਼ਮ ਕਰਨਾ ਹੁੰਦਾ, ਤਾਂ ਸਾਡਾ ਲਿਵਰ ਬਹੁਤ ਘੱਟ ਬਾਈਲ ਪ੍ਰੋਡਿਊਸ ਕਰ ਰਿਹਾ। ਹੁਣ ਨੋਨ ਵੈਜ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੈਟ ਹੁੰਦੀ ਹੈ, ਜਿਹਨਾਂ ਜਾਨਵਰਾਂ ਨੇ ਮੀਟ ਖਾਣਾ ਹੁੰਦਾ ਉਹਨਾਂ ਦਾ ਲਿਵਰ ਬਹੁਤ ਜ਼ਿਆਦਾ ਬਾਈਲ ਪ੍ਰੋਡਿਊਸ ਕਰ ਰਿਹਾ। ਇਹ ਵੀ ਪ੍ਰਕਿਰਤੀ ਇਸ਼ਾਰਾ ਕਰ ਰਹੀ ਹੈ ਵੀ ਸਾਡੀ ਬੋਡੀ ਨੋਨ ਵੈਜ ਖਾਣ ਦੇ ਲਈ ਬਣੀ ਨਹੀਂ ਹੋਈ। ਔਰ ਨੋਨ ਵੈਜ ਦੇ ਵਿੱਚ ਪਿਊਰੀਨ ਵੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਵੀ ਜਿਹੜਾ ਹੋਰ ਬਿਮਾਰੀਆਂ ਜਿਹੜੀਆਂ ਬੰਦੇ ਨੂੰ ਲੱਗ ਰਹੀਆਂ ਨੇ ਉਹਦੇ ਕਾਰਨ ਵੀ, ਜਿਵੇਂ ਆਰਥਰਾਈਟਿਸ ਦੀ ਬਿਮਾਰੀ ਦੀ ਇੱਕ ਕਿਸਮ ਹੈ ਗਾਊਟ, ਆਰਥਰਾਈਟਿਸ ਦੀ ਇੱਕ ਕਿਸਮ ਹੈ, ਉਹ ਬਿਮਾਰੀ ਲੱਗ ਰਹੀ ਨੋਨ ਵੈਜ ਖਾਣ ਵਾਲਿਆਂ ਨੂੰ। ਪ੍ਰਕਿਰਤੀ ਹਰ ਤਰ੍ਹਾਂ ਹੀ ਸਾਨੂੰ ਇਸ਼ਾਰੇ ਕਰ ਰਹੀ ਹੈ ਵੀ ਅਸੀਂ ਨਾ ਖਾਈਏ। ਹੁਣ ਸਲਾਈਵੇ ਦੀ ਅਸੀਂ ਗੱਲ ਕਰੀਏ, ਸਾਡਾ ਜਿਹੜਾ ਸਲਾਈਵਾ ਐਲਕਲਾਈਨ ਆ, ਨੋਨ ਵੈਜ ਖਾਣ ਵਾਲੇ ਜਿਹੜੇ ਜਾਨਵਰ ਨੇ, ਮੀਟ ਈਟਿੰਗ ਐਨੀਮਲ ਜਿਹੜੇ ਨੇ, ਉਹਨਾਂ ਦਾ ਐਸਿਡਿਕ ਆ। ਇੱਥੋਂ ਵੀ ਪ੍ਰਕਿਰਤੀ ਸਾਨੂੰ ਇਸ਼ਾਰਾ ਕਰ ਰਹੀ ਹੈ, ਹਰ ਤਰ੍ਹਾਂ ਸਾਨੂੰ ਪ੍ਰਕਿਰਤੀ ਸਮਝਾ ਰਹੀ ਹੈ, ਸਾਡੀ ਬੋਡੀ ਦੀ ਬਣਾਵਟ ਹੀ ਸਾਨੂੰ ਦੱਸ ਰਹੀ ਹੈ ਵੀ ਅਸੀਂ ਉਹ ਨਾ ਖਾਈਏ। ਹੁਣ ਸਾਡੇ ਪੇਟ ਵਿੱਚ ਵੀ ਐਸਿਡ ਬਣਦਾ, ਮੀਟ ਈਟਿੰਗ ਐਨੀਮਲਸ ਦੇ ਵਿੱਚ ਵੀ ਐਸਿਡ ਬਣਦਾ, ਉਹਨਾਂ ਦੇ ਪੇਟ ਵਿੱਚ ਜਿਹੜਾ ਐਸਿਡ ਬਣਦਾ ਸਾਡੇ ਕੋਲੋਂ 20 times 20 ਗੁਣਾ ਜ਼ਿਆਦਾ ਬਣਦਾ ਪਿਆ। ਇੱਥੋਂ ਪ੍ਰਕਿਰਤੀ ਵੀ ਸਾਨੂੰ ਇਸ਼ਾਰਾ ਦੇ ਰਹੀ ਹੈ ਤਾਂ ਕਿੰਨਾ। ਹੁਣ ਅਗਰ ਅਸੀਂ ਆਪਣੇ ਸਮਾਲ ਇੰਟੈਸਟਾਈਨ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਛੋਟੀ ਅੰਤੜੀ ਹੈ ਔਰ ਜਿਹੜੀ ਮੀਟ ਈਟਿੰਗ ਐਨੀਮਲਸ ਦੀ ਆ ਉਹਨਾਂ ਦੀ ਹੈਗੀ 5 to 6 feet ਲੰਬੀ, ਸਾਡੀ ਹੈਗੀ 20 to 22 feet ਲੰਬੀ। ਉਹ ਜਦੋਂ ਮਾਸ ਖਾਂਦੇ ਨੇ ਉਹਨਾਂ ਨੂੰ ਛੇਤੀ ਹਜ਼ਮ ਹੋ ਜਾਂਦਾ, ਉਹਨਾਂ ਨੂੰ ਉਹਨਾਂ ਦੇ ਅੰਦਰ ਟੋਕਸਿਨਸ ਬਣਨ ਤੋਂ ਪਹਿਲਾਂ ਡਾਈਜੈਸਟ ਅਤੇ ਐਲੀਮੀਨੇਟ ਹੋ ਜਾਂਦਾ। ਹੁਣ ਸਾਡੀ ਐਡੀ ਲੰਬੀ ਇੰਟੈਸਟਾਈਨ 20 to 22 feet ਲੰਬੀ, ਇਹਨੂੰ ਫੁੱਲੀ ਡਾਈਜੈਸਟ ਕਰਨ ਦੇ ਲਈ ਨਾ ਮਾਸ ਨੂੰ 3 to 5 days ਲੱਗ ਸਕਦੇ ਨੇ। ਤੋ ਇੰਨਾ ਲੰਬਾ ਟਾਈਮ ਅੰਦਰ ਸਾਡੇ ਅੰਦਰ ਮਾਸ ਪਿਆ ਰਹਿਣਾ ਹੈ ਤਾਂ ਅੰਦਰ ਮਰਦਾ ਹੀ ਨਾ, ਹੈ ਨਾ। ਇਹਦੇ ਡਾਈਜੈਸਟ ਅਤੇ ਐਲੀਮੀਨੇਟ ਹੋਣ ਤੋਂ ਪਹਿਲਾਂ ਹੀ ਪਹਿਲਾਂ ਸਾਡੇ ਅੰਦਰ ਬਹੁਤ ਸਾਰੇ ਟੋਕਸਿਨਸ ਔਰ ਜ਼ਹਿਰੀਲੇ ਕੈਮੀਕਲਸ ਬਣ ਜਾਂਦੇ ਨੇ ਜਿਨ੍ਹਾਂ ਦੇ ਕਾਰਨ ਸਾਨੂੰ ਹੋਰ ਬਿਮਾਰੀਆਂ ਨੂੰ ਵੀ ਜਿਹੜਾ ਸਾਡੇ ਸਰੀਰ ਨੂੰ ਲੱਗ ਜਾਂਦੀਆਂ ਨੇ। ਹੁਣ ਅਸੀਂ WHO ਦੀ ਗੱਲ ਕਰੀਏ, ਵਰਲਡ ਹੈਲਥ ਔਰਗਨਾਈਜੇਸ਼ਨ ਵਾਲੇ ਕਹਿ ਰਹੇ ਨੇ 1 ਨਹੀਂ 2 ਨਹੀਂ ਦੇਰ ਸਵੇਰ 160 ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ ਨੇ। ਹੁਣ ਜਦੋਂ ਅਸੀਂ ਦੇਖੋ ਜਿਨ੍ਹਾਂ ਨੂੰ ਅਸੀਂ ਮਾਰ ਰਹੇ ਹਾਂ ਨਾ, ਇਹ ਤਾਂ ਪਹਿਲਾਂ ਹੀ ਸਾਰੇ ਬਿਮਾਰ ਨੇ, ਇੰਨੀ ਟਾਈਟ ਜਗ੍ਹਾ 'ਤੇ ਰੱਖੇ ਜਾਂਦੇ ਨੇ, ਵਿਚਾਰਿਆਂ ਨੂੰ ਤੁਰਨ ਫਿਰਨ ਦੀ ਜਗ੍ਹਾ ਨਹੀਂ ਮਿਲਦੀ। ਸਮਝ ਕੇ ਨਾ, ਇਹ ਤਾਂ ਮਾਨਸਿਕ ਰੋਗੀ ਨੇ, ਡਿਪਰੈਸ਼ਨ ਦੇ ਰੋਗੀ ਨੇ, ਇਹ ਇਹਨਾਂ ਨੂੰ ਕਿਸੇ ਨੂੰ ਡਿਪਰੈਸ਼ਨ ਆ, ਕਿਸੇ ਦਾ ਲਿਵਰ ਡੈਮੇਜ ਆ, ਕਿਸੇ ਦੀਆਂ ਕਿਡਨੀਆਂ ਖਰਾਬ ਨੇ, ਦੁਖੀ ਨੇ, ਅਸ਼ਾਂਤ ਨੇ। ਔਰ ਫਿਰ ਉਦੋਂ ਮਾਰਦੇ ਹਾਂ
ਉਦੋਂ ਵੀ ਇਹਨਾਂ ਦਾ ਦਰਦ, ਇਹਨਾਂ ਦੀ ਪੀੜਾ, ਇਹਨਾਂ ਦੀਆਂ ਉਹ ਜਿਹੜੀਆਂ ਇੰਟੈਂਸ਼ਨਸ ਨੇ ਉਹ ਖਾਣ ਵਾਲੇ ਦੇ ਮਨ ਦੇ ਉੱਤੇ ਵੀ ਉਹੀ ਅਸਰ ਕਰ ਦਿੰਦੀਆਂ। ਤਾਂ ਇਹ ਨਹੀਂ ਇਕੱਲਾ ਬੋਡੀ ਨੂੰ ਨੁਕਸਾਨ ਆ, ਸਾਡਾ ਮਨ ਵੀ ਦੁਖੀ ਅਤੇ ਸ਼ਾਂਤ ਰਹੇਗਾ ਨੌਨ ਵੈਜ ਖਾਣ ਵਾਲੇ ਦਾ। ਤਾਂ ਸਾਨੂੰ ਸੱਤ ਭੋਜਨ ਹੀ ਹਰੀਆਂ ਹਰੀਆਂ ਸਾਗ ਸਬਜ਼ੀਆਂ, ਫਲ ਫਰੂਟ, ਤਾਜ਼ਾ ਤਾਜ਼ਾ ਖਾਣਾ ਬਣਾ ਕੇ ਖਾਣਾ ਚਾਹੀਦਾ। ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅੱਜ ਜਿਸ ਤਰ੍ਹਾਂ ਇਹਨਾਂ ਨੂੰ ਰੇਜ਼ ਕੀਤਾ ਜਾ ਰਿਹਾ ਅਤੇ ਜੋ ਮੂਵੀਜ਼ ਵੀ ਕੁਝ ਆਈਆਂ ਜਿਹਦੇ 'ਚ ਡਿਪਿਕਟ ਕੀਤਾ ਗਿਆ ਕਿ ਕਿੰਨੇ ਛੋਟੇ ਛੋਟੇ ਕੇਜਿਸ ਦੇ ਵਿੱਚ ਇਹਨਾਂ ਨੂੰ ਬੰਦ ਕਰਕੇ ਅਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹਨਾਂ ਨੂੰ ਮਾਰਿਆ ਜਾਂਦਾ ਹੈ, ਸਟੀਰੋਇਡਸ ਲਾਏ ਜਾਂਦੇ ਨੇ, ਅਤੇ ਇਹ ਸਾਰਾ ਅਸਰ ਸਾਡੇ ਸਰੀਰਾਂ 'ਤੇ ਇਸਦਾ ਪੈ ਰਿਹਾ ਹੈਗਾ। ਹਾਂਜੀ। ਸੋ ਜਿਸ ਤਰ੍ਹਾਂ ਤੁਸੀਂ ਅਖੀਰ ਦੇ ਵਿੱਚ ਘਰ ਦੇ ਵਿੱਚ ਹੁਣ ਜਿਹੜਾ ਖਾਣਾ ਬਣਾਉਣਾ ਹੈ, ਹਾਂਜੀ, ਉਹ ਵੀ ਤੁਸੀਂ ਚਾਰ ਚੀਜ਼ਾਂ ਜਿਹੜੀਆਂ ਕਹੀਆਂ ਸੀ ਪਹਿਲਾਂ ਉਹਨੂੰ ਤਾਂ ਫੋਲੋ ਕਰਕੇ, ਪਰ ਬਣਾਉਣ ਦਾ ਜਿਹੜਾ ਇੱਕ ਤਰੀਕਾ ਹੈਗਾ, ਹਾਂਜੀ, ਉਹਦੇ ਵਿੱਚ ਵੀ ਅਸੀਂ ਸਮਝਦੇ ਹਾਂ ਕਿ ਜੀ ਤਲ ਦਈਏ ਜ਼ਿਆਦਾ, ਤਲਾ ਬਹੁਤ ਅਸੀਂ ਅੱਜ ਕੱਲ੍ਹ ਖਾ ਰਹੇ ਹਾਂ, ਜਾਂ ਅਸੀਂ ਵਾਈਟ ਫਲੋਰ ਬਹੁਤ ਖਾ ਰਹੇ ਹਾਂ ਜਿਹਦੇ ਕਾਰਨ ਉਹਦੀ ਵੀ ਪ੍ਰੋਬਲਮਸ ਆ ਰਹੀਆਂ ਨੇ। ਹਾਂਜੀ। ਅਤੇ ਗ੍ਰੀਨ ਵੈਜੀਟੇਬਲਸ ਤੋਂ ਇਲਾਵਾ ਜਿਹੜਾ ਸਾਡਾ ਆਟਾ ਹੈਗਾ, ਹਾਂਜੀ, ਇਹ ਵੀ ਅਸੀਂ ਬਹੁਤ ਕੰਜ਼ਿਊਮ ਕਰਦੇ ਹਾਂ, ਚੀਨੀ, ਹਾਂਜੀ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਚੀਨੀ ਨਮਕ ਇਹ ਵੀ ਕਿੰਨਾ ਕੁ ਰੈਗੂਲੇਟ ਇਹਨੂੰ ਕੀਤਾ ਜਾਵੇ? ਦੇਖੋ ਜੀ, ਚੀਨੀ ਨਮਕ ਤਾਂ ਬਹੁਤ ਘੱਟ ਖਾਣਾ ਚਾਹੀਦਾ, ਔਰ ਜਿਹੜੀ ਸਾਡੀ ਖਾਣੇ ਦੀ ਪਲੇਟ ਆ ਨਾ, ਥਾਲੀ ਕਹਿ ਲਈ ਅਸੀਂ ਆਪਣੀ ਪੰਜਾਬੀ ਭਾਸ਼ਾ ਵਿੱਚ, ਉਹਦੇ ਵਿੱਚ ਤੁਸੀਂ ਕਿਹਾ ਵੀ ਆਟਾ ਅਸੀਂ ਕਿੰਨਾ ਕੰਜ਼ਿਊਮ ਕਰ ਰਹੇ ਹਾਂ, 70% ਉਹਦੇ ਵਿੱਚ ਦਾਲਾਂ, ਸਬਜ਼ੀਆਂ, ਸੈਲਡ ਹੀ ਹੋਣਾ ਚਾਹੀਦਾ, 30% ਜਿਹੜਾ ਉਹਦੇ ਵਿੱਚ ਅਨਾਜ ਸਾਡੇ ਹੋਣਾ ਚਾਹੀਦਾ, ਅਨਾਜ ਮਤਲਬ ਚਪਾਤੀ, ਫੁਲਕਾ, ਉਹ ਘੱਟ ਹੋਵੇ, ਦਾਲ, ਸਬਜ਼ੀ, ਸੈਲਡ ਜ਼ਿਆਦਾ ਹੋਵੇ, ਔਰ ਜਿੰਨਾ ਅਸੀਂ ਰੋ ਫੂਡ ਜ਼ਿਆਦਾ ਖਾਵਾਂਗੇ ਉਨਾ ਹੀ ਸਾਡਾ ਸਿਹਤ ਲਈ ਫਾਇਦੇਮੰਦ ਆ। ਕੱਚੀਆਂ ਸਬਜ਼ੀਆਂ ਖਾ ਸਕਦੇ ਹਾਂ ਅਸੀਂ, ਸੈਲਡ ਖਾ ਸਕਦੇ ਹਾਂ, ਫਰੂਟ ਅਸੀਂ ਖਾ ਸਕਦੇ ਹਾਂ, ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਖਾਈਏ, ਔਰ ਪਕਾਉਣ ਵੇਲੇ ਵੀ ਬਹੁਤ ਜ਼ਿਆਦਾ ਨਾ ਉਹਨਾਂ ਨੂੰ ਅਸੀਂ ਪਕਾਈ ਜਾਈਏ, ਤੇਲ ਵੀ ਘੱਟ, ਉਹਦੇ ਵਿੱਚ ਅਸੀਂ ਜਿਹੜਾ ਆ ਨਮਕ ਵੀ ਘੱਟ ਪਾਈਏ ਔਰ ਮਸਾਲੇ ਵੀ ਅਸੀਂ ਘੱਟ ਪਾਈਏ। ਬਹੁਤ ਧੰਨਵਾਦ ਬੀਬੀ ਜੀ ਇੱਥੇ ਆ ਕੇ, ਹੈਗੀਆਂ ਬੜੀਆਂ ਬੇਸਿਕ ਚੀਜ਼ਾਂ ਨੇ, ਲੇਕਿਨ ਵਾਰ ਵਾਰ ਜਦੋਂ ਅਸੀਂ ਸੁਣਦੇ ਹਾਂ ਤਾਂ ਸ਼ਾਇਦ ਸਾਨੂੰ ਸਮਝ ਆ ਜਾਏ, ਕਿਉਂਕਿ ਅੱਜ ਇੱਕ ਬੜਾ ਵੱਡਾ ਕ੍ਰਾਈਸਿਸ ਹੈਗਾ ਸਿਹਤ ਪੱਖ ਤੋਂ, ਅਸੀਂ ਮਾਨਸਿਕ ਤੌਰ 'ਤੇ ਵੀ ਅਤੇ ਸਿਹਤ ਪੱਖ ਤੋਂ ਵੀ ਅਸੀਂ ਪਿੱਛੇ ਨੂੰ ਜਾ ਰਹੇ ਹਾਂ, ਤਾਂ ਜੇਕਰ ਇਸ ਛੋਟੇ ਛੋਟੇ ਨੁਕਤੇ ਅਸੀਂ ਅਡੋਪਟ ਕਰ ਲਈਏ ਤਾਂ ਡੈਫੀਨੇਟਲੀ ਸਾਡੇ ਘਰਾਂ 'ਚ ਬਰਕਤਾਂ ਆ ਸਕਦੀਆਂ ਨੇ ਖਾਣੇ ਦੇ ਰਾਹੀਂ। ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਹੋਰ ਇਨਫੋਰਮੇਸ਼ਨ ਲੈਣੀ ਹੋਏ ਤਾਂ www.shrigurunanakmission.com ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ, ਅਤੇ ਉਸ ਤੋਂ ਇਲਾਵਾ ਫੋਨ ਕਰ ਸਕਦੇ ਹੋ 6044783-5911। ਸਾਡਾ ਇਹ ਕੋਸ਼ਿਸ਼ ਰਹੇਗੀ ਕਿ ਤੁਹਾਡੇ ਕੋਲ ਕੋਈ ਜੇਕਰ ਸਵਾਲ ਹੋਏ ਤਾਂ ਜ਼ਰੂਰ ਪਹੁੰਚ ਕਰਨਾ, ਤਾਂ ਕਿ ਦੁਬਾਰਾ ਤੋਂ ਜਦੋਂ ਬੀਬੀ ਜੀ ਇੱਥੇ ਆਉਣ ਤਾਂ ਉਸਦਾ ਅਸੀਂ ਜਵਾਬ ਲੈ ਸਕੀਏ, ਜਾਂ ਫਿਰ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਹੋਰ ਬਹੁਤ ਕੁਝ ਜੋ ਇੱਕ ਵਿੱਚ ਕਰ ਰਹੇ ਨੇ ਉਸ ਬਾਰੇ ਜਾਣਕਾਰੀ ਲੈ ਸਕਦੇ ਹੋ। For close to 50 years, Simpson Thomas has had the privilege of serving members of the Indo-Canadian community, the victims of car accidents. Order of Canada ਦੇ ਨਾਲ ਸਨਮਾਨਿਤ ਬਰਨੀ ਸਿੰਪਸਨ ਦੇ ਤਜਰਬੇ ਦਾ ਫਾਇਦਾ ਲੈ ਕੇ ਗੱਡੀਆਂ ਦੇ ਐਕਸੀਡੈਂਟਸ ਦੇ ਪੀੜਤ ਲੋਅਰ ਮੇਨਲੈਂਡ ਵਿੱਚ ਤਸੱਲੀਬਖਸ਼ ਸਲਾਹ ਤੇ ਸੇਵਾਵਾਂ ਲੈ ਸਕਦੇ ਹਨ। ਇਹਨਾਂ ਦਾ ਮਕਸਦ ਤੁਹਾਡੀ ਪਰਸਨਲ ਇੰਜਰੀ ਲਈ ICBC ਤੋਂ ਵੱਧ ਤੋਂ ਵੱਧ ਮੁਆਵਜ਼ਾ ਲੈ ਕੇ ਦੇਣ ਦਾ ਹੈ। ਅੱਜ ਹੀ ਫੋਨ ਕਰੋ 6046898888। Soon the ICBC will be implementing legislation which will severely affect your rights to get a just settlement. We'll be there for you. ਘਰ ਵੇਚਣ ਜਾਂ ਖਰੀਦਣ ਦੀ ਸੋਚ ਰਹੇ ਹੋ ਤਾਂ ਯਾਦ ਰੱਖੋ ਇੱਕੋ ਹੀ ਨਾਮ, ਸੈਂਚਰੀ 21 ਦੇ ਸਮੀਰ ਕੌਸ਼ਲ ਤੁਹਾਨੂੰ ਸਹੀ ਸਲਾਹ ਦਿੰਦੇ ਹਨ। ਲੰਮੇ ਸਮੇਂ ਦਾ ਤਜਰਬਾ ਰੱਖਣ ਵਾਲੇ ਇਮਾਨਦਾਰ ਅਤੇ ਮਿਹਨਤੀ ਰਿਐਲਟਰ ਵਜੋਂ ਸਮੀਰ ਕੌਸ਼ਲ ਦੀ ਪਹਿਚਾਣ ਕਮਿਊਨਿਟੀ ਵਿੱਚ ਹੁੰਦੀ ਹੈ। ਕੌਂਡੋਜ਼, ਟਾਊਨ ਹਾਊਸ, ਘਰ, ਇਨਵੈਸਟਮੈਂਟ ਪ੍ਰਾਪਰਟੀ ਜਾਂ ਕਮਰਸ਼ੀਅਲ ਪ੍ਰਾਪਰਟੀ ਤੁਹਾਨੂੰ ਲੈ ਕੇ ਦੇ ਸਕਦੇ ਹਨ। ਫ੍ਰੀ ਮਾਰਕੀਟ ਵੈਲਿਊਏਸ਼ਨ ਲਈ ਅੱਜ ਹੀ ਸੰਪਰਕ ਕਰੋ ਸਮੀਰ ਕੌਸ਼ਲ 6048979575 604-897-9575। ਕੇਟਰਿੰਗ ਦੀ ਦੁਨੀਆ ਦੇ ਮਾਹਰ, 20 ਸਾਲਾਂ ਦਾ ਤਜਰਬਾ ਰੱਖਣ ਵਾਲੇ ਸ਼ਾਹੀ ਕੇਟਰਿੰਗ ਦੇ ਸਰਦਾਰ ਕੁਲਵਿੰਦਰ ਸਿੰਘ ਪੂਨੀ ਤੁਹਾਡੇ ਵਿਆਹ ਦੀ ਭਾਜੀ ਦੇ ਨਾਲ ਨਾਲ ਆਲ ਓਵਰ BC ਵਿੱਚ ਵੈਜੀ ਨੌਨ ਵੈਜੀ ਕੇਟਰਿੰਗ ਵੀ ਕਰਦੇ ਹਨ। ਰੈਸਟੋਰੈਂਟ 'ਤੇ ਟੇਕ ਆਊਟ ਲੈਣ ਲਈ 128-1585 ਦੇ ਕੋਰਨਰ 'ਤੇ ਸ਼ਾਹੀ ਕੇਟਰਿੰਗ ਨਾਲ ਸੰਪਰਕ ਕਰੋ। ਟੈਲੀਫੋਨ ਨੰਬਰ 7785654141। ਸ਼ਾਹੀ ਕੇਟਰਿੰਗ। ਸਤਿ ਸ਼੍ਰੀ ਅਕਾਲ ਜੀ।